ਪ੍ਰਧਾਨ ਮੇਜਰ ਸਿੰਘ ਜੀ ਕਾਲੇ ਕੇ, ਅੱਜ ਜਿਹੜੀ ਤੁਹਾਡੀ ਮੀਟਿੰਗ ਹੋਈ ਆ ਕਿੱਲੀ ਚਾਲਾਂ ਗੁਰਦੁਆਰਾ ਵਿਖੇ, ਇਹ ਕਿਸ ਵਾਸਤੇ ਮੀਟਿੰਗ ਤੁਹਾਡੀ ਕੀਤੀ ਗਈ ਅੱਜ? ਇਹ ਅੱਜ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੱਦੇ ਤਹਿਤ ਜਿਹੜੀ ਕਿਲੀ ਪਿੰਡ ਕਿਲੀ ਚਾਲਾਂ ਜ਼ਿਲ੍ਹਾ ਮੋਗਾ ਵਿਖੇ ਹੋਈ ਆ, ਜਿਹਦੇ 'ਚ ਬਹੁਤ ਵੱਡੀ ਗਿਣਤੀ ਪਿੰਡਾਂ 'ਚੋਂ ਮਜ਼ਦੂਰ ਸ਼ਾਮਿਲ ਹੋਏ ਆ, ਅਤੇ ਇਹਨਾਂ ਮਜ਼ਦੂਰਾਂ ਨੂੰ ਸ਼ਾਮਿਲ ਕਰਨ 'ਚ ਭਾਰਤੀ ਕਿਸਾਨ ਯੂਨੀਅਨ ਏਕਤਾ ਗਰਾਹਾਂ ਨੇ ਵੱਡਾ ਸਹਿਯੋਗ ਦਿੱਤਾ ਹੈ, ਕਿਉਂਕਿ ਪੰਜਾਬ ਦੀਆਂ 7 ਪੇਂਡੂ ਅਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ ਸਾਂਝੇ ਮੋਰਚੇ ਦੀ ਅਗਵਾਈ ਦੇ ਵਿੱਚ 9, 10 ਅਤੇ 11 ਅਗਸਤ ਨੂੰ ਪਟਿਆਲੇ ਮੋਤੀ ਮਹਿਲ ਮੂਹਰੇ ਜਿਹੜਾ ਮੋਰਚਾ ਲਾਇਆ ਜਾ ਰਿਹਾ, ਇਸੇ ਤਰ੍ਹਾਂ 27 ਤੋਂ ਲੈ ਕੇ 29 ਜੁਲਾਈ ਤੱਕ ਸਾਰੇ MLAਆਂ ਅਤੇ ਸੰਸਦੀ ਸਕੱਤਰਾਂ ਨੂੰ ਜਿਹੜੇ ਯਾਦ ਪੱਤਰ ਦਿੱਤੇ ਜਾ ਰਹੇ ਆ ਵੀ ਜੋ ਪੰਜਾਬ ਸਰਕਾਰ ਨੇ ਚੋਣਾਂ ਵੇਲੇ ਵਾਅਦੇ ਕੀਤੇ ਆ ਮਜ਼ਦੂਰਾਂ ਦੇ ਨਾਲ, ਉਹ ਵਾਅਦੇ ਆ ਜਿਹੜੇ ਨਿਭਾਏ ਜਾਣ, ਜਿਹਦੇ 'ਚ ਕਾਲੇ ਕਾਨੂੰਨਾਂ ਨੂੰ, ਜਿਹੜੇ ਖੇਤੀ ਵਿਰੋਧੀ ਕਾਲੇ ਕਾਨੂੰਨ ਹੈ ਅਤੇ ਨਵੇਂ ਕਿਰਤ ਕਾਨੂੰਨਾਂ 'ਚ ਜਿਹੜੀਆਂ ਸੋਧਾਂ ਕੀਤੀਆਂ ਗਈਆਂ ਹੈ ਉਹਨਾਂ ਨੂੰ ਵਾਪਸ ਲੈਣ ਦੀ ਮੰਗ ਹੈ। ਇਸੇ ਤਰ੍ਹਾਂ ਮਜ਼ਦੂਰਾਂ ਦੇ ਕਰਜ਼ਾ, ਮੁਕੰਮਲ ਕਰਜ਼ਾ ਮਾਫ਼ੀ ਦੀ ਮੰਗ ਕਰਦੇ ਹਾਂ। ਇਸੇ ਤਰ੍ਹਾਂ ਜਿਹੜੇ ਮਜ਼ਦੂਰਾਂ ਵੱਲ ਬਿਜਲੀ ਦੇ ਵੱਡੇ ਵੱਡੀ ਗਿਣਤੀ 'ਚ ਬਿੱਲ ਆਏ ਹੋਏ ਆ ਉਹ ਮਾਫ਼ੀ ਦੇ ਮੰਗ ਕਰਦੇ ਹਾਂ, ਅਤੇ ਮਜ਼ਦੂਰਾਂ ਲਈ ਪੱਕੇ ਰੁਜ਼ਗਾਰ ਦੀ ਮੰਗ ਕਰਦੇ ਹਾਂ। ਇਸੇ ਤਰ੍ਹਾਂ ਹੋਰ ਜੋ ਮਜ਼ਦੂਰਾਂ ਦੀਆਂ ਮੰਗਾਂ, ਪਲਾਟਾਂ ਸਮੇਤ ਪੈਨਸ਼ਨਾਂ ਜਾਂ ਸ਼ਗਨ ਸਕੀਮ ਜਿਹੜੀ ਅਜੇ ਤੱਕ ਬੰਦ ਪਈ ਆ, ਜਾਂ ਡੀਪੂਆਂ ਰਾਹੀਂ ਜਨਤਕ ਵੰਡ ਪ੍ਰਣਾਲੀ ਤਹਿਤ ਸਾਰੇ ਤਰ੍ਹਾਂ ਦਾ ਰਾਸ਼ਨ ਵੰਡਣ ਦੀ ਸਮੇਤ ਹੋਰ ਜਿਹੜੀਆਂ ਮਜ਼ਦੂਰਾਂ ਦੀਆਂ ਮੰਗਾਂ ਉਹ ਅਸੀਂ ਲਾਗੂ ਕਰਨ ਦੀ ਪੁਰਜ਼ੋਰ ਮੰਗ ਕਰਦੇ ਹਾਂ। ਇਸ ਕਰਕੇ ਅਸੀਂ ਜਿਹੜੇ ਲਗਾਤਾਰ ਪੰਜਾਬ ਦੇ ਅੰਦਰ ਵੱਡੇ ਮਜ਼ਦੂਰਾਂ ਦੇ ਇਕੱਠ ਕਰ ਰਹੇ ਹਾਂ, ਅਤੇ ਉਸ ਕੜੀ ਵਜੋਂ ਅੱਜ ਪਿੰਡ ਕਿਲੀ ਚਾਲ ਵਿਖੇ ਜਿਹੜਾ ਇਹ ਮਜ਼ਦੂਰਾਂ ਦਾ ਵੱਡਾ ਇਕੱਠ ਕੀਤਾ ਗਿਆ, ਅਤੇ ਅਸੀਂ ਜਿੱਥੇ ਮਜ਼ਦੂਰਾਂ ਦੇ ਧਨਵਾਦੀ ਹਾਂ ਵੀ ਬਹੁਤ ਵੱਡੀ ਗਿਣਤੀ 'ਚ ਆਏ ਆ, ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਗਰਾਹਾਂ ਵਰਗੀਆਂ ਜਥੇਬੰਦੀਆਂ ਜਿਹੜੀਆਂ ਜਾਤ ਪਾਤ ਤੋਂ ਲੋਕਾਂ ਨੂੰ ਉੱਪਰ ਉੱਠਣ ਲਈ ਪ੍ਰੇਰਨਾ ਸਰੋਤ ਬਣ ਰਹੀਆਂ, ਅਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਨੂੰ ਵੱਡਾ ਬਲ ਦੇਣ 'ਚ ਅਤੇ ਲੱਗ ਰਹੇ ਮੋਰਚੇ ਨੂੰ ਵੱਡਾ ਬਲ ਦੇਣ 'ਚ ਆਪਦਾ ਯੋਗਦਾਨ ਪਾ ਰਹੀ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਤੇ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਜੇ ਇਹਨਾਂ ਮੰਗਾਂ ਨੂੰ ਲਾਗੂ ਨਾ ਕੀਤਾ ਗਿਆ ਤਾਂ ਆਉਣ ਵਾਲੀ 9, 10 ਅਤੇ 11 ਅਗਸਤ ਨੂੰ ਅਸੀਂ ਪਰਿਵਾਰਾਂ ਸਮੇਤ ਉਸ ਮੋਰਚੇ ਦੇ ਵਿੱਚ ਵੱਡੀ ਗਿਣਤੀ ਸ਼ਾਮਿਲ ਹੋਵਾਂਗੇ। ਇਹ ਸਾਰੇ ਮਜ਼ਦੂਰਾਂ ਨੂੰ ਹੀ ਅਸੀਂ ਸੱਦਾ ਦਿੰਦੇ ਹਾਂ ਪੰਜਾਬਦਿਆਂ ਨੂੰ ਵੀ ਆਓ ਵੱਡੀ ਗਿਣਤੀ ਦੇ ਵਿੱਚ ਆਪਾਂ ਇਹ ਜਿਹੜੇ ਮੋਰਚੇ ਨੂੰ ਕਾਮਯਾਬ ਕਰੀਏ।